हेलो एवरीवन, तुहाडा सारयां दा स्वागत है तुहाडे अपने यूट्यूब चैनल इट्स जीके गुरुजी ते। दोस्तों, अज दी वीडियो विच इकोनॉमिक्स यानी कि अर्थशास्त्र दे मोस्ट इंपोर्टेंट एमसीक्यू कवर करांगे। ए इस वीडियो दा पार्ट 4 रहेगा। इस तो पहला इस ते 3 पार्ट जड़े अपलोड हो चुके ने। जेकर तुसी ओ पार्ट नहीं वेखे तां अज दी वीडियो दे डिस्क्रिप्शन बॉक्स च उस दा लिंक तुहानू मिल जाएगा। उत्थों जाके तुसी बाकी दे 3 पार्ट वेख सकते हो। जेकर तुसी साडे चैनल ते पहली बारी विजिट किया है तां चैनल नू जरूर सबसक्राइब करियो ते नाल लगे बैल आइकन नू भी प्रेस करियो तां जो तुहानू साडी हरेक नई वीडियो दी नोटिफिकेशन है जिहड़ी टाइम नाल मिल सके। नाल इक गल होर, वीडियो जेकर तुहानू पसंद आवे तां वीडियो नू लाइक ते ज़्यादा तो ज़्यादा शेयर करियो। स्टार्ट करते हाँ अज दी वीडियो। हाँ जी, स्टार्ट करते हैं फर्स्ट क्वेश्चन तो। आरबीआई का कोई एक काम दसो। फर्स्ट ऑप्शन है नोट जारी करना। हाँ जी, एक काम भी आरबीआई का होता है। नेक्स्ट ऑप्शन दिता है सरकार का बैंक, तो ए ऑप्शन भी करेक्ट हो जाएगा। सी ऑप्शन दिता है बैंकों का बैंक, तो सी ऑप्शन भी अपना करेक्ट हो जाएगा। इस क्वेश्चन का जरा सही आंसर हो जाएगा ऑप्शन नंबर डी, उपर दे सारे उपर दसे हुए सारे आरबीआई दे जिहड़े काम ने नोट जारी करना, सरकार का बैंक ते बैंकों का बैंक। तो इस क्वेश्चन का जिहड़ा करैक्ट आंसर हो जाएगा ऑप्शन नंबर डी। नैक्सट क्वेश्चन वाल चलते हैं। हाँ जी, नैक्सट क्वेश्चन आता है वेरी वेरी इंपोर्टेंट। आरबीआई की स्थापना कदों हुई? तो आरबीआई की स्थापना हुई सी 1935। इस क्वेश्चन का बी आंसर है जिहड़ा अपना करैक्ट हो जाएगा। नैक्सट क्वेश्चन है उपभोक्ता संरक्षण नियम कदों लागू होया? उपभोक्ता संरक्षण नियम कदों लागू होया? तो यह होया सी जी 1986। तो इस क्वेश्चन का ऑप्शन नंबर सी है जिहड़ा अपना करैक्ट हो जाएगा। नैक्सट क्वेश्चन दिता है नाबार्ड की स्थापना कदों हुई? नाबार्ड की स्थापना कदों हुई सी? तो यह हुई सी जी 1982। इस क्वेश्चन का ऑप्शन नंबर ए है जिहड़ा अपना करैक्ट हो जाएगा। जेकर फ्रेंड तुहानू वीडियो चंगी लग रही है तो वीडियो नू लाइक करो ते ज़्यादा तो ज़्यादा शेयर करो। जेकर तुसी साडे चैनल ते पहली बार विजिट किया है तो चैनल नू जरूर सबसक्राइब करो ते नाल लगे बैल आइकन नू भी प्रेस करो तां जो तुहानू साडी हरेक नई वीडियो दी नोटिफिकेशन टाइम नाल मिल सके। चलते हैं नैक्सट क्वेश्चन वाल। नैक्सट क्वेश्चन दिता है भारत का केंद्रीय बैंक केड़ा है? भारत का केंद्रीय बैंक केड़ा है? तो भारत का जिहड़ा केंद्रीय बैंक है वह है जी आरबीआई, रिजर्व बैंक ऑफ इंडिया। नैक्सट क्वेश्चन है भारत में आर्थिक आधारिक संरचना का मुख्य तत्व केड़ा है? भारत में आर्थिक आधारिक संरचना का मुख्य तत्व केड़ा है? तो फर्स्ट ऑप्शन है बैंकिंग, आ भी सही हो जाएगा। सैकेंड दिता है बिजली शक्ति, तो बी ऑप्शन भी करैक्ट हो जाएगा। थर्ड है सिंचाई, तो सी ऑप्शन भी सही है। तो इस क्वेश्चन का जरा सही आंसर हो जाएगा ऑप्शन नंबर डी, उपर दसे सारे भारत में आर्थिक आधारिक संरचना का जरा मुख्य तत्व है वह है जी बैंकिंग, बिजली शक्ति, सिंचाई। तो इन तीनों ऑप्शन जोड़े करैक्ट हो जाएंगे, इसलिए ऑप्शन डी है जिहड़ा अपना करैक्ट हो जाएगा। नैक्सट क्वेश्चन दिता है भारत की खास बैंकिंग संस्था केड़ी है? भारत की खास बैंकिंग संस्था केड़ी है? फर्स्ट ऑप्शन देखते हैं खेतरी पेंडू बैंक, तो फर्स्ट ऑप्शन भी सही है। सेकंड है नाबार्ड, तो बी ऑप्शन भी अपना करैक्ट हो जाएगा। थर्ड दिता है एक्सिम बैंक, तो फोर्थ एक है उपर दिते सारे ऑप्शन डी है जिहड़ा अपना करैक्ट हो जाएगा। नैक्सट क्वेश्चन वाल चलते हैं। हाँ जी, नैक्सट क्वेश्चन है भारत का एक भूमि सुधार दसो। भारत का एक भूमि सुधार दसो। फर्स्ट ऑप्शन दिता है चकबंदी, तो यह भी जिहड़ा करैक्ट आंसर हो जाएगा। नैक्सट दिता है विचोलिया का खात्मा, यह भी सही है। सी दिता है भूमि की उच्चतम सीमा,
ਇਹ ਵੀ ਸਹੀ ਦਿੱਤਾ ਹੈ। ਇਸ ਲਈ ਇਹਦਾ ਜਿਹੜਾ ਕਰੈਕਟ ਆਂਸਰ ਹੋ ਜਾਵੇਗਾ ਆਪਸ਼ਨ ਨੰਬਰ ਡੀ, ਉੱਪਰ ਦੱਸੇ ਸਾਰੇ। ਇਹ ਜਿਹੜੇ ਕੁਸ਼ਚਨ ਨੇ ਇਹ ਇਕੋਨੋਮਿਕਸ ਦੇ ਚੈਪਟਰ ਭਾਰਤ ਵਿੱਚ ਖੇਤੀਬਾੜੀ ਦਾ ਵਿਕਾਸ ਵਿੱਚੋਂ ਦਿੱਤੇ ਗਏ ਨੇ। ਨੈਕਸਟ ਕੁਸ਼ਚਨ ਦਿੱਤਾ ਹੈ, ਸਾਲ 2007 ਅਤੇ 8 ਦੇ ਸਕਲ ਘਰੇਲੂ ਉਤਪਾਦਨ ਵਿੱਚ ਖੇਤੀ ਦਾ ਕੀ ਯੋਗਦਾਨ ਸੀ? ਤਾਂ ਇਹਦਾ ਜਿਹੜਾ ਕਰੈਕਟ ਆਂਸਰ ਹੋ ਜਾਵੇਗਾ ਆਪਸ਼ਨ ਨੰਬਰ ਫਸਟ, 14.6%। ਨੈਕਸਟ ਕੁਸ਼ਚਨ ਦਿੱਤਾ ਹੈ, ਕਿਹੜਾ ਦੇਸ਼ ਦਾਲਾਂ ਦਾ ਸਭ ਤੋਂ ਵੱਡਾ ਉਤਪਾਦਕ ਹੈ? ਕਿਹੜਾ ਦੇਸ਼ ਦਾਲਾਂ ਦਾ ਸਭ ਤੋਂ ਵੱਡਾ ਉਤਪਾਦਕ ਹੈ? ਤਾਂ ਇਹਦਾ ਜਿਹੜਾ ਕਰੈਕਟ ਆਂਸਰ ਹੋ ਜਾਵੇਗਾ ਆਪਸ਼ਨ ਨੰਬਰ ਫਸਟ, ਭਾਰਤ। ਨੈਕਸਟ ਕੁਸ਼ਚਨ ਵੱਲ ਚੱਲਦੇ ਹਾਂ। ਨੈਕਸਟ ਕੁਸ਼ਚਨ ਦਿੱਤਾ ਹੈ, ਹਰੀ ਕ੍ਰਾਂਤੀ ਦੀ ਸ਼ੁਰੂਆਤ ਕਦੋਂ ਹੋਈ ਸੀ? ਹਰੀ ਕ੍ਰਾਂਤੀ ਦੀ ਸ਼ੁਰੂਆਤ ਜਿਹੜੀ ਕਦੋਂ ਹੋਈ ਸੀ? ਤਾਂ ਇਹ ਹੋਈ ਸੀ ਜੀ 1966 ਵਿੱਚ। ਤਾਂ ਇਸਦਾ ਜਿਹੜਾ ਆਪਸ਼ਨ ਫਸਟ ਆਪਣਾ ਕਰੈਕਟ ਹੋ ਜਾਵੇਗਾ, ਹਰੀ ਕ੍ਰਾਂਤੀ ਦੀ ਸ਼ੁਰੂਆਤ ਹੋਈ ਸੀ 1966 ਅਤੇ 67 ਵਿੱਚ। ਅੱਛਾ, ਕਮੈਂਟ 'ਚ ਤੁਸੀਂ ਦੱਸਣਾ ਹੈ ਕਿ ਹਰੀ ਕ੍ਰਾਂਤੀ ਦਾ ਜਿਹੜਾ ਜਨਕ ਕਿਹਨੂੰ ਕਿਹਾ ਜਾਂਦਾ? ਨੈਕਸਟ ਕੁਸ਼ਚਨ ਹੈਗਾ, ਵਰਤਮਾਨ ਵਿੱਚ ਖੇਤੀ ਦਾ ਭਾਰਤ ਦੀ ਰਾਸ਼ਟਰੀ ਆਮਦਨ ਵਿੱਚ ਕੀ ਯੋਗਦਾਨ ਹੈ? ਵਰਤਮਾਨ ਵਿੱਚ ਖੇਤੀ ਦਾ ਭਾਰਤ ਦੀ ਰਾਸ਼ਟਰੀ ਆਮਦਨ ਵਿੱਚ ਕੀ ਯੋਗਦਾਨ ਹੈ? ਤਾਂ ਇਹ ਯੋਗਦਾਨ ਹੈ ਜੀ 15.3%। ਆਪਸ਼ਨ ਬੀ ਹੈ ਜਿਹੜਾ ਆਪਣਾ ਕਰੈਕਟ ਹੋ ਜਾਵੇਗਾ। ਨੈਕਸਟ ਕੁਸ਼ਚਨ ਵੱਲ ਚੱਲਦੇ ਹਾਂ। ਹਾਂਜੀ, ਨੈਕਸਟ ਕੁਸ਼ਚਨ ਦਿੱਤਾ ਹੈ, ਐਚ ਵਾਈ ਵੀ ਦਾ ਕੀ ਅਰਥ ਹੈ? ਤਾਂ ਐਚ ਵਾਈ ਵੀ ਦਾ ਅਰਥ ਹੁੰਦਾ ਜੀ ਹਾਈ ਯੀਲਡਿੰਗ ਵਰਾਇਟੀ। ਆਪਸ਼ਨ ਨੰਬਰ ਸੀ ਹੈ ਜਿਹੜਾ ਆਪਣਾ ਕਰੈਕਟ ਹੋ ਜਾਵੇਗਾ। ਨੈਕਸਟ ਕੁਸ਼ਚਨ ਵੱਲ ਚੱਲਦੇ ਹਾਂ। ਹਾਂਜੀ, ਨੈਕਸਟ ਕੁਸ਼ਚਨ ਦਿੱਤਾ ਹੈ, ਡੈਸ਼ ਖੇਤਰ ਉਹ ਹੁੰਦਾ ਹੈ ਜਿਸ ਦਾ ਸੰਚਾਲਨ ਸਰਕਾਰ ਦੁਆਰਾ ਕੀਤਾ ਜਾਂਦਾ ਹੈ। ਡੈਸ਼ ਖੇਤਰ ਉਹ ਹੁੰਦਾ ਹੈ ਜਿਸ ਦਾ ਸੰਚਾਲਨ ਸਰਕਾਰ ਦੁਆਰਾ ਕੀਤਾ ਜਾਂਦਾ ਹੈ। ਤਾਂ ਇਹਦਾ ਜਿਹੜਾ ਕਰੈਕਟ ਆਂਸਰ ਹੋ ਜਾਵੇਗਾ ਆਪਸ਼ਨ ਨੰਬਰ ਫਸਟ, ਜਨਤਕ। ਇਹ ਕੁਸ਼ਚਨ ਹੈ ਜੀ ਇਕੋਨੋਮਿਕਸ ਦੇ ਚੈਪਟਰ ਭਾਰਤ ਵਿੱਚ ਉਦਯੋਗਿਕ ਵਿਕਾਸ ਵਿੱਚੋਂ। ਨੈਕਸਟ ਕੁਸ਼ਚਨ ਹੈਗਾ, ਡੈਸ਼ ਖੇਤਰ ਉਹ ਹੁੰਦਾ ਹੈ ਜਿਸ ਦਾ ਸੰਚਾਲਨ ਨਿੱਜੀ ਲੋਕਾਂ ਦੁਆਰਾ ਕੀਤਾ ਜਾਂਦਾ ਹੈ। ਇਸ ਦਾ ਜਿਹੜਾ ਕਰੈਕਟ ਆਂਸਰ ਹੋ ਜਾਵੇਗਾ ਆਪਸ਼ਨ ਨੰਬਰ ਬੀ, ਨਿੱਜੀ ਖੇਤਰ ਉਹ ਖੇਤਰ ਹੁੰਦਾ ਹੈ ਜਿਸ ਦਾ ਸੰਚਾਲਨ ਨਿੱਜੀ ਲੋਕਾਂ ਦੁਆਰਾ ਕੀਤਾ ਜਾਂਦਾ ਹੈ। ਨੈਕਸਟ ਕੁਸ਼ਚਨ ਹੈਗਾ, ਡੈਸ਼ ਖੇਤਰ ਉਹ ਹੁੰਦਾ ਹੈ ਜਿਸ 'ਤੇ ਸਰਕਾਰ ਅਤੇ ਨਿੱਜੀ ਦੋਹਾਂ ਖੇਤਰਾਂ ਦੀ ਮਲਕੀਅਤ ਹੁੰਦੀ ਹੈ ਜੀ। ਤਾਂ ਇਸਦਾ ਜਿਹੜਾ ਕਰੈਕਟ ਆਂਸਰ ਹੋ ਜਾਵੇਗਾ ਆਪਸ਼ਨ ਨੰਬਰ ਸੀ, ਸੰਯੁਕਤ। ਸੰਯੁਕਤ ਖੇਤਰ ਉਹ ਹੁੰਦਾ ਹੈ ਜਿਸ 'ਤੇ ਸਰਕਾਰ ਅਤੇ ਨਿੱਜੀ ਦੋਹਾਂ ਖੇਤਰਾਂ ਦੀ ਮਲਕੀਅਤ ਹੁੰਦੀ ਹੈ। ਨੈਕਸਟ ਕੁਸ਼ਚਨ ਵੱਲ ਚੱਲਦੇ ਹਾਂ। ਹਾਂਜੀ, ਨੈਕਸਟ ਕੁਸ਼ਚਨ ਦਿੱਤਾ ਹੈ, ਲਘੂ ਉਦਯੋਗ ਵਿੱਚ ਨਿਵੇਸ਼ ਦੀ ਸੀਮਾ ਕੀ ਹੈ? ਲਘੂ ਉਦਯੋਗ ਵਿੱਚ ਨਿਵੇਸ਼ ਦੀ ਜਿਹੜੀ ਸੀਮਾ ਕੀ ਹੁੰਦੀ ਹੈ? ਤਾਂ ਉਹ ਹੁੰਦੀ ਹੈ ਜੀ 3 ਕਰੋੜ। ਲਘੂ ਉਦਯੋਗ ਵਿੱਚ ਨਿਵੇਸ਼ ਦੀ ਸੀਮਾ ਹੈਗੀ ਹੈ 3 ਕਰੋੜ। ਨੈਕਸਟ ਕੁਸ਼ਚਨ ਹੈਗਾ ਜੀ, ਜੀ ਡੀ ਪੀ ਵਿੱਚ ਉਦਯੋਗਿਕ ਖੇਤਰ ਦਾ ਯੋਗਦਾਨ ਕਿੰਨਾ ਹੈ? ਜੀ ਡੀ ਪੀ ਵਿੱਚ ਉਦਯੋਗਿਕ ਖੇਤਰ ਦਾ ਜਿਹੜਾ ਯੋਗਦਾਨ ਆ ਉਹ ਕਿੰਨਾ ਹੈਗਾ? ਤਾਂ ਇਹ ਹੈਗਾ ਜੀ 26.1%। ਆਪਸ਼ਨ ਡੀ ਹੈ ਜਿਹੜਾ ਕਰੈਕਟ ਹੋ ਜਾਵੇਗਾ। ਨੈਕਸਟ ਕੁਸ਼ਚਨ ਦਿੱਤਾ ਹੈ, ਨਵੀਂ ਉਦਯੋਗਿਕ ਨੀਤੀ ਕਦੋਂ ਲਾਗੂ ਹੋਈ? ਨਵੀਂ ਉਦਯੋਗਿਕ ਨੀਤੀ ਜਿਹੜੀ ਕਦੋਂ ਲਾਗੂ ਹੋਈ ਸੀ? ਤਾਂ ਇਹ ਹੋਈ ਸੀ ਜੀ 1991 ਵਿੱਚ। ਜਿਹੜੀ ਨਵੀਂ ਉਦਯੋਗਿਕ ਨੀਤੀ ਲਾਗੂ ਹੋਈ ਸੀ 1991 ਵਿੱਚ। ਤਾਂ ਇਸ ਕੁਸ਼ਚਨ ਦਾ ਸੀ ਆਪਸ਼ਨ ਹੈ ਜਿਹੜਾ ਆਪਣਾ ਕਰੈਕਟ ਹੋ ਜਾਵੇਗਾ। ਹਾਂਜੀ, ਸਾਡਾ ਅੱਜ ਦਾ ਲਾਸਟ ਕੁਸ਼ਚਨ ਹੈਗਾ, ਲਘੂ ਉਦਯੋਗਾਂ ਦੀ ਇੱਕ ਸਮੱਸਿਆ ਦੱਸੋ। ਲਘੂ ਉਦਯੋਗਾਂ ਦੀ ਇੱਕ ਸਮੱਸਿਆ ਦੱਸੋ। ਫਸਟ ਆਪਸ਼ਨ ਦਿੱਤਾ ਹੈ, ਵਿੱਤ ਦੀ ਸਮੱਸਿਆ, ਤਾਂ ਇਹ ਵੀ ਕਰੈਕਟ ਹੈਗਾ। ਸੈਕਿੰਡ ਦਿੱਤਾ ਹੈ, ਉਤਪਾਦਨ ਦੀ ਪੁਰਾਣੀ ਤਕਨੀਕ, ਤਾਂ ਬੀ ਆਪਸ਼ਨ ਵੀ ਸਹੀ ਹੈਗਾ। ਸੀ ਦਿੱਤਾ ਹੈ, ਕੱਚੇ ਮਾਲ ਦੀ ਸਮੱਸਿਆ, ਤਾਂ ਸੀ ਆਪਸ਼ਨ ਵੀ ਸਹੀ ਹੈਗਾ। ਅਤੇ ਡੀ ਦਿੱਤਾ ਹੈ, ਉੱਪਰ ਦੱਸੇ ਸਾਰੇ। ਤਾਂ ਇਸ ਕੁਸ਼ਚਨ ਦਾ ਜਿਹੜਾ ਆਪਣਾ ਕਰੈਕਟ ਆਂਸਰ ਹੋ ਜਾਵੇਗਾ ਜੀ ਆਪਸ਼ਨ ਨੰਬਰ ਡੀ, ਉੱਪਰ ਦਿੱਤੇ ਸਾਰੇ। ਹਾਂਜੀ ਫਰੈਂਡ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਨਾਲ ਲੱਗੇ ਬੈਲ ਆਈਕਨ ਨੂੰ ਵੀ ਪ੍ਰੈਸ ਕਰੋ, ਅਤੇ ਪ੍ਰੈਸ ਕਰਕੇ ਇੱਥੇ 3 ਆਪਸ਼ਨ ਆਉਣਗੇ,
ਉਹਨਾਂ ਵਿੱਚ ਤੁਸੀਂ ਆਲ 'ਤੇ ਕਲਿੱਕ ਕਰਨਾ ਹੈ ਤਾਂ ਜੋ ਤੁਹਾਨੂੰ ਸਾਡੀ ਹਰੇਕ ਨਵੀਂ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਉਹ ਟਾਈਮ ਨਾਲ ਮਿਲ ਸਕੇ। ਹਾਂਜੀ, ਮਿਲਦੇ ਹਾਂ ਨੈਕਸਟ ਵੀਡੀਓ 'ਚ। ਉਦੋਂ ਤੱਕ ਦੇ ਲਈ ਟੇਕ ਕੇਅਰ।